लो जी गुड इवनिंग। एक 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 आइटम अज पेश करन लगे, अगे नहीं कदी कीती, सोचिया ये भी करके वेख लीए, क्योंकि होर तो असीं बड़ियां चीज़ां पेश कीतियां। साढ़े तकरीबन 400 हो गए वीडियोस, तो उन्होंने तुसी बार बार पढ़ सकते हो कहानियां, कई बार सुन सकते हो। अज करो करो चुटकले सुनान लगे, चुटकले सुनान लगे, तो चुटकले मेरे ख्याल मुताबिक ये सी आम चुटकले नहीं है जिहड़े चालू जे या किताबों चो कट्ठे कीते जे इधर उधर, ये थोड़े जे वक्रे है और बड़े थोड़े जे अनोखे है जो मेरे ख्याल है, क्योंकि असी इधर उधर। अच्छा सुनो, पहले जिस तरह मैं पहला ही तो सुनान लगा वो तुम्हें स्वाद आता वेखो सुन के कहने की है जी, कि एक नवाब है ते वो नवाब साहब दियाँ तीन बेगमात है ते वो वक्रे वक्रे इलाके दियाँ ने ते उस सारिया उठ पैदा ने सवेरे, तो एक दिन नवाब साहब ने ख्याल आया भी इन्होंने पुछ के वेखिए भी किमें उठ पैदा ने तड़के तड़के, ते वो पहले बेगम ने पूछा नव मान लो लखनऊ दी सी उन्होंने पूछा भी तुसी किमें उठ पैदे हो सवेरे सवेरे, तो उन्हें की कहा कि जी नवाब साहब जब हम सोते हैं ना तो हमारे बाएं नाक का सुर होता है, वो एक पास आंदा है ना सुर आंदा है मतलब सा आंदा है, तो वो जब सुबह होती है तो वो सुर बदल जाता है, वो दाएं का हो जाता है, तो उस बदलाव की वजह से हमारी नींद खुल जाती है। तो नवाब कहना वाह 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 क्या बात है। दूसरे ने पूछा, दूसरी बेगम थी लखनऊ दी मतलब कौर के इलाके दी, तो वो उन्होंने पूछा कहते नवाब साहब हम ना पान की गलोरी दाब के सोते हैं मुंह में, तो वो जो गलोरी है वो धीरे धीरे फूलती है, तो इतने धीरे फूलने से वो जब दर्द होती है सुबह सुबह इतनी होती है कि हमें दर्द होती है, उस दर्द की वजह से हम उठ खड़े होते हैं। भाई ये बाबा अब जो पंजाबी सीगी पंजाबी बेगम है वो हैरान होकर उन्होंने मुँह तक रही गल्ला की करी जा रही है, उन्होंने पूछा भाई आप कैसे उठती हैं, तो पता क्या बोलती टट्टी जो आ जाती सीधी गल टट्टी जो आ जाती आगे सुना देखो जी ऐदा ही ये सुना नहीं होगा आपने पहले। कुछ बंदे सी वो एक नु कहंदे हो यार तेरे को लतीफे बड़े सोहने होंदे ने कित्थों चुनदा है, कहंदा मेरे को सस हैगी। अच्छा कहंदा पर सस दी ते बड़ी वधिया है सेंस ऑफ ह्यूमर है, कहंदा नहीं गल असल च है कि जदों ना असी सस नू कोई सुनाने ना लतीफा ते जदों वो हस पैंदी है ते असी सोचने किसी काम का नहीं, तो जदों वो चुप कर जाती असी उन्हें सोच रहे हैं भी हाँ आ लतीफा चंगा है। लो जी इन्हें दसता, तो हूँ मैं एक दसन लगा लतीफा कंजूसी का, वो कंजूसी का इस तरह है कि एक दी इंटरव्यू सी तो उन्हें भर्ती होना सीगा, तो उन्हें कहा गया भाई तेरी ड्यूटी है पुलिस दे विच होना सीगा कि तू किस तरह जो मजमा इकट्ठा हो जाए तो तेन चॉइस हो बिखर ही नहीं रहा किस तरह नू बखे रहेगा, तो तू वो पानी छेगा लेते या के इंचार्ज करेगा, कहते जी इलाका केड़ा है दसो, कहते जी वो तेरी जी पोस्टिंग है वो स्कॉटिश पीपल दे विच है, कहते जी सौखा काम है, कहते कि कहता मैं तो जी हेठ लवागा तो जिन्ना वड्डा मजमा होए तो मैं चंदा मंगना शुरू कर देंगा, वेखो कितने जाता है सुनाओ जी।
ਜੇ ਇੱਕ ਬੱਚਾ ਸੀ ਬੜਾ ਸ਼ਰਾਰਤੀ ਸੀ, ਅਕਸਰ ਹੀ ਉਹ ਕੋਈ ਨਾ ਕੋਈ ਸ਼ਰਾਰਤ ਕਰਦਾ ਰਹਿੰਦਾ ਕਰਦਾ ਰਹਿੰਦਾ, ਅਤੇ ਮਾਪੇ ਉਹਨੂੰ ਕੋਈ ਨਾ ਕੋਈ ਪਨਿਸ਼ਮੈਂਟ ਵੀ ਦਿੰਦੇ ਰਹਿੰਦੇ। ਇੱਕ ਦਿਨ ਉਹ ਇੱਕ ਸਾਈਡ 'ਤੇ ਜਾ ਕੇ ਖੜ੍ਹਾ ਹੋ ਗਿਆ, ਅਕਸਰ ਜਿਹੜੀ ਉਹਨੂੰ ਸਜ਼ਾ ਹੁੰਦੀ ਸੀ ਉੱਥੇ ਜਾ ਕੇ ਖੜ੍ਹਾ ਹੋ ਜਾ ਖੜ੍ਹਾ। ਮਾਂ ਨੇ ਦੇਖਿਆ ਵੀ ਤੂੰ ਖੜ੍ਹਾ ਹੈ, ਚੁੱਪ। ਬਾਪ ਵੀ ਆ ਗਿਆ ਆਪਸਿਟ, ਕਹਿੰਦੇ ਸਜ਼ਾ ਤੂੰ ਇਹਨੂੰ ਦਿੱਤੀ ਹੈ। ਮਾਂ ਕਹਿੰਦੀ ਮੈਂ ਤਾਂ ਨਹੀਂ ਦਿੱਤੀ, ਤੁਸੀਂ ਦਿੱਤੀ ਹੋਣੀ। ਕਹਿੰਦੇ ਫਿਰ ਦਾਦੇ ਨੇ ਦਿੱਤੀ ਹੋਣੀ। ਉਹਨੂੰ ਪੁੱਛਿਆ, ਕਹਿੰਦਾ ਨਹੀਂ ਦਾਦੇ ਨੇ ਵੀ ਨਹੀਂ ਦਿੱਤੀ। ਉਹਨੂੰ ਪੁੱਛਿਆ ਤੂੰ ਇੱਥੇ ਖੜ੍ਹਾ ਕਿਉਂ ਹੈ, ਫਿਰ ਤੈਨੂੰ ਕਿੰਨੇ ਸਜ਼ਾ ਦਿੱਤੀ ਹੈ। ਕਹਿੰਦੇ ਨਹੀਂ ਮੈਂ ਐਡਵਾਂਸ ਕ੍ਰੈਡਿਟ ਜਮ੍ਹਾਂ ਕਰ ਰਿਹਾ। ਕਹਿੰਦੇ ਉਹ ਕੱਲ੍ਹ ਨੂੰ ਮੈਂ ਸ਼ਰਾਰਤ ਕਰਾਂਗਾ ਅਤੇ ਮੈਨੂੰ ਉਹਦੇ 'ਚੋਂ ਕੁਛ ਬੱਚਤ ਹੋ ਜਾਏਗੀ ਨਾ, ਮੈਂ ਐਡਵਾਂਸ ਕ੍ਰੈਡਿਟ ਜਮ੍ਹਾਂ ਕਰ ਰਿਹਾ। ਇਹ ਦੱਸਣਾ ਭੁੱਲ ਗਏ ਹੈ ਕਿ ਉਹ ਡੈਨਿਸ ਦੀ ਮੈਨਿਸ ਹੈ ਜਿਹਦਾ ਇੰਨਾ ਜਿਹਦਾ ਲਤੀਫਾ ਸੁਣਾ ਰਿਹਾ। ਮੈਂ ਵੀ ਸੁਣਿਆ ਸੀਗਾ, ਪਰ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਕਿ ਮੈਂ ਉਹ ਸੁਣਨ ਲੱਗੀ, ਨਹੀਂ ਤਾਂ ਮੈਂ ਨਾਂ ਯਾਦ ਕਰਾ ਦੇਣਾ ਸੀਗਾ। ਸ਼ਰਾਰਤੀ ਸੀ ਨਾ ਬੱਚਾ, ਕੁਝ ਵੀ ਮੈਨੂੰ ਦੱਸਿਆ ਤਾਂ ਮੈਨੂੰ ਦੱਸ ਦੇਣਾ ਸੀ। ਅੱਛਾ ਉਹ ਤਾਂ ਕਰਕੇ ਕਿ ਹੁਣ ਡੈਨਿਸ ਦੀ ਮੈਨਿਸ ਦਾ ਮੈਂ ਅਗਲਾ ਤੁਹਾਨੂੰ ਲਤੀਫਾ ਹੀ ਸਮਝ ਲਓ ਉਹ ਸੁਣਾ ਦੇਣਾ। ਅਤੇ ਉਹ ਜੇ ਡੈਨਿਸ ਦੀ ਮੈਨੂੰ ਸ਼ਰਾਰਤੀ ਦਾ ਰੱਜ ਕੇ, ਅਤੇ ਉਹ ਕੀ ਹੋਇਆ ਕਿ ਉਹ ਆਪਣੇ ਯਾਰ ਨੂੰ ਕਹਿੰਦਾ ਯਾਰ ਅੱਜ ਘਰ ਚੱਲਣੇ ਹਾਂ ਅਤੇ ਸ਼ਾਰਟਕੱਟ ਮਾਰੀਏ। ਕਹਿੰਦਾ ਅੱਛਾ, ਅਤੇ ਉਹ ਸ਼ਾਰਟਕੱਟ ਕੀ ਮਾਰਨਾ, ਕਿਸੇ ਦੀ ਬਾਗ ਦੇ ਵਿੱਚੋਂ ਲੰਘਦੇ ਹੈ, ਕਿਸੇ ਦੀਆਂ ਪੌੜੀਆਂ 'ਤੇ ਚੜ੍ਹ ਕੇ ਇੱਕ ਪਾਸੋਂ ਅਤੇ ਦੂਜੇ ਪਾਸੋਂ ਉਤਰ ਜਾਂਦੇ ਹੈ, ਕਿਸੇ ਦੇ ਹੋਰ ਡਰਾਇੰਗ ਰੂਮ 'ਚ ਹੋ ਕੇ ਅਤੇ ਲੰਘ ਕੇ ਕਹਿ ਕੇ ਆਂਟੀ ਸਾਰੀ ਕਰਕੇ ਅਤੇ ਨਿਕਲ ਜਾਂਦੇ ਹੈ। ਅਤੇ ਜਿਸ ਲਈ ਉਹ ਆਪਣੇ ਘਰ ਪਹੁੰਚਦੇ ਹੈ, ਕਹਿੰਦੇ ਯਾਰ ਦੇਰ ਬੜੀ ਹੋ ਗਈ। ਕਹਿੰਦਾ ਆਹੋ, ਜਿਸ ਲਈ ਮੈਂ ਟਾਈਮ ਮੇਰੇ ਕੋਲ ਬਹੁਤਾ ਹੋਵੇ ਤਾਂ ਫਿਰ ਮੈਂ ਸ਼ਾਰਟਕੱਟ ਮਾਰ ਲੈਣਾ ਉਹਨਾਂ। ਉਹ ਡਾਇਨਸ ਦੀ ਮੈਨਿਸ ਦੀ ਗੱਲ। ਚਲੋ ਜੀ ਤੁਸੀਂ ਕੀ ਬੋਲੋ। ਚਲ ਮੈਂ ਇੱਕ ਮਰਾਸੀ ਦਾ ਸੁਣਾਉਂਦੀ। ਇੱਕ ਮਰਾਸੀ ਸੀ, ਮਰਾਸੀਆਂ ਨੂੰ ਆਮ ਤੌਰ 'ਤੇ ਵੈਸੇ ਡੋਡੇ ਪੀਣ ਦੀ ਆਦਤ ਹੁੰਦੀ ਹੈ ਸੀ। ਇੱਕ ਦਿਨ ਮਰਾਸੀ ਦੇ ਘਰ, ਮਰਾਸੀ ਵੈਸੇ ਵੀ ਖਾਲੀ ਹੁੰਦੇ ਨੇ ਵਿਚਾਰੇ, ਉਹਨਾਂ ਦੇ ਘਰ ਸਮਾਨ ਸਮੂਨ ਬਹੁਤ ਘੱਟ ਹੁੰਦਾ ਹੈ। ਅਤੇ ਇੱਕ ਵਾਰੀ ਇੱਕ ਮਰਾਸੀ ਦੇ ਘਰ ਕੋਈ ਆ ਗਿਆ ਮਹਿਮਾਨ, ਮੰਜਾ ਹੈ ਨਹੀਂ ਸੀ ਉਹਦੇ ਲਈ, ਅਤੇ ਘਰਦਿਆਂ ਨੇ ਟੀਨੇ ਕਿਹਾ ਵੀ ਜਾ ਗੁਆਂਢੀਆਂ ਕੋਲੋਂ ਮੰਜਾ ਲਿਆ। ਉਹ ਪੁਰਾਣੇ ਮਕਾਨ ਸੀ ਅਤੇ ਜਿਵੇਂ ਇੱਕ ਦੂਜੇ ਦੇ ਨਾਲ ਮਕਾਨ ਹੈ, ਅਤੇ ਉਹ ਗੁਆਂਢੀਆਂ ਨੂੰ ਕਹਿੰਦਾ ਤੁਹਾਡੇ ਕੋਲ ਮੰਜਾ ਹੋਏਗਾ ਅਤੇ ਮੈਨੂੰ ਇਹ ਬੰਨੇ ਤੋਂ ਪਕੜਾ ਦਿਉ। ਕਹਿੰਦਾ ਆਹ ਲੈ ਫੜ, ਉਹ ਲੈ ਮੰਜਾ ਲੈ ਜਾ। ਉਹਨੇ ਮੰਜਾ ਲਟਕਾਇਆ ਅਤੇ ਮਰਾਸੀ ਨੇ ਫੜ ਲਿਆ। ਇੰਨੇ ਨੂੰ ਉਹਨੂੰ ਪੀਣਕ ਆ ਗਈ, ਉਹ ਬਸ ਉੱਥੇ ਹੀ ਟੇਢਾ ਹੋ ਗਿਆ। ਦਿਨ ਚੜ੍ਹਿਆ ਅਤੇ ਜਿਹਦੇ ਕੋਲ ਉਹਨੇ ਲਿਆ ਸੀ ਮੰਜਾ, ਉਹਨੇ ਵੇਖਿਆ ਮੰਜਾ ਤਾਂ ਅਜੇ ਪਾਵੇ ਉੱਤੇ ਹੀ ਲੱਗੇ ਹੋਏ ਨੇ, ਗੱਲ ਕੀ ਹੈ। ਕਹਿੰਦੇ ਉਹ ਮਰਾਸੀਆ ਇੰਨੀ ਕਿਹੜੀ ਕਾਲ ਸੀ ਮੰਜਾ ਵਾਪਿਸ ਕਰਨ ਦੀ, ਆ ਜਾਂਦਾ। ਉਹ ਕਹਿੰਦਾ ਉਹਦੀ ਇੱਕਦਮ ਨੀਂਦ ਖੁੱਲ੍ਹੀ। ਕਹਿੰਦੇ ਉਹ ਗਿਆ ਹੀ ਕਿਹੜਾ ਹੈ, ਉਹਨੂੰ ਜੀ ਅਮਲੀਆ ਕਹਿੰਦੇ ਸੀਗੇ, ਅਮਲੀ ਅਮਲੀ ਕਹਿੰਦੇ ਇਹੋ ਜਿਹੇ ਮਰਾਸੀ ਨੂੰ ਨਾ ਜਿਹੜੇ ਆ। ਅਤੇ ਮੈਂ ਹੁਣ ਤੁਹਾਨੂੰ ਇੱਕ ਸੁਣਾਉਣਾ, ਚੋਰੀ ਔਰ ਕਿਆ ਅਜੀਬ ਚੋਰੀ ਹੈ, ਤੁਹਾਨੂੰ ਆਪ ਹੈਰਾਨਗੀ ਹੋਗੀ। ਕਾਹਦੀ ਚੋਰੀ? ਉਹ ਹੈਗਾ ਜੀ ਕਿ ਇੱਕ ਬੰਦਾ ਫੜਿਆ ਗਿਆ ਅਤੇ ਮਤਲਬ ਉਹਨੇ ਇਹਨੇ ਗੇਟ ਬਾਰ ਕੀਤਾ, ਟੱਪ ਕੇ ਗਿਆ ਅਤੇ ਇਹ ਨਾ ਪਤਾ ਚੱਲੇ ਕਿ ਬਈ ਉਹ ਕਿਹੜੀ ਚੀਜ਼ ਚੋਰੀ ਕਰਕੇ ਲੈ ਗਿਆ, ਇਹ ਤਾਂ ਪਤਾ ਲੱਗ ਗਿਆ। ਅਤੇ ਉਹਨੂੰ ਜਿਹੜੇ ਪੁੱਛਣ ਲੱਗੇ, ਕਹਿੰਦੇ ਜੀ ਹੁਣ ਮੈਂ ਕੀ ਦੱਸਾਂ, ਮੈਂ ਕੀ ਦੱਸਾਂ। ਅਤੇ ਉਹ ਕਹਿੰਦਾ ਦੱਸਣਾ ਤਾਂ ਪੈਣਾ ਹੀ ਹੈ, ਨਹੀਂ ਤਾਂ ਤੈਨੂੰ ਸਜ਼ਾ ਹੋ ਜਾਣੀ ਜਾਂ ਕੁਛ ਹੋ ਜਾਣਾ। ਕਹਿੰਦਾ ਗੱਲ ਇਹ ਹੈ, ਮੈਂ ਨਾ ਕੂੜੇ ਦੀ ਚੋਰੀ ਕੀਤੀ। ਅਤੇ ਕੂੜੇ ਦੀ ਚੋਰੀ ਗੱਲ ਨਹੀਂ ਸਮਝ ਲੱਗੀ। ਕਹਿੰਦਾ ਇਹ ਦੇਖੋ ਜੀ, ਇਹਨਾਂ ਦੇ ਘਰੋਂ ਜਿਹੜੇ ਕੂੜਾ ਚੁੱਕਿਆ ਜਾਂਦਾ ਸਵੇਰੇ, ਅਤੇ ਬੜੇ ਬੜੇ ਫੈਂਸੀ ਡੱਬੇ ਹੁੰਦੇ ਨੇ, ਬੜੇ ਬੜੀ ਕੋਈ ਕੋਈ ਚਾਕਲੇਟ ਵਾਲੇ, ਕੋਈ ਮਿਠਾਈਆਂ ਵਾਲੇ, ਕੋਈ ਹੋਰ ਆਏ ਦੇ, ਅਤੇ ਸਾਡੇ ਕੂੜੇ 'ਚੋਂ ਨਿਕਲਦਾ ਹੀ ਕੁਝ ਨਹੀਂ। ਅਤੇ ਮੈਂ ਆਪਣੀ ਸ਼ਾਨ ਬਣਾਉਣ ਲੱਗਾ ਸੀਗਾ ਕਿ ਮੈਂ ਕੂੜਾ ਆਪਣੇ ਰੱਖਾਂਗਾ ਅਤੇ ਤਾਂ ਕਿ ਮੇਰੀ ਕੋਈ ਸ਼ਾਨ ਤਾਂ ਬਣੇ। ਇਹ ਸੀਗੀ ਤੁਹਾਡੇ ਕੋਲ ਹੈਗਾ ਕੋਈ ਕਿ ਮੈਂ ਕੋਲ? ਹਾਂ ਨਹੀਂ, ਇੱਕ ਇਸ ਤਰ੍ਹਾਂ ਹੀ ਮੈਨੂੰ ਯਾਦ ਆ ਗਿਆ। ਬੰਦੇ ਸੀਗੇ, ਉਹਨਾਂ ਨੂੰ ਮਤਲਬ ਭੁੱਖੇ ਸੀ ਵਿਚਾਰੇ, ਪਰ ਕੜਾਹ ਖਾਣ ਦਾ ਬੜਾ ਸ਼ੌਕ ਸੀ। ਅਕਸਰ ਹੀ ਜਿੱਥੇ ਕਿਤੇ ਮਿਲਦਾ ਨਾ ਕਿਸੇ ਡੇਰੇ ਵਿੱਚ ਜਾਂ ਹੋਰ ਕਿਤੇ ਚਲੇ ਜਾਂਦੇ, ਇਕੱਠੇ ਸੀਗੇ, ਕਹਿੰਦੇ ਚੱਲ ਯਾਰ ਕੜਾਹ ਖਾਈ। ਗਏ ਡੇਰੇ ਵਿੱਚ, ਕੜਾਹ ਮੁੱਕ ਚੁੱਕਾ ਸੀ। ਉਹਨੂੰ ਪੁੱਛਿਆ ਉੱਥੇ ਦੇ ਕਿਸੇ ਸੇਵਕ ਨੂੰ, ਕਹਿੰਦੇ
ਕੜਾਹ, ਕਹਿੰਦੇ ਉਹ ਤਾਂ ਖਤਮ ਹੋ ਗਿਆ। ਕਹਿੰਦਾ ਅੱਛਾ, ਕਹਿੰਦਾ ਉਹ ਕੜਾਹੀਆਂ ਕਿੱਥੇ ਨੇ? ਕਹਿੰਦਾ ਉਹ ਕੜਾਹੀਆਂ ਤਾਂ ਕੁੱਤੇ ਚੱਟ ਗਏ। ਕਹਿੰਦਾ ਅੱਛਾ, ਕਦੋਂ ਕੁੱਤੇ ਕਹਿਣ ਗਏ ਹੈ? ਕਹਿੰਦਾ ਕੁੱਤਿਆਂ ਨੂੰ ਹੀ ਬੜੀ ਹੈ, ਕੁੱਤੇ ਕਹਿਣ ਗਏ ਹੈ। ਚਲੋ ਜੀ, ਮੈਂ ਇੱਕ ਅਖੀਰ 'ਤੇ ਸੁਣਾ ਦੇਣਾ, ਇਹ ਜਿਹੜਾ ਲਤੀਫਾ ਮੈਂ ਜਾਣ ਕੇ ਬਚਾ ਕੇ ਰੱਖਿਆ ਹੈ ਬੜਾ, ਅਤੇ ਇਸ ਪਿੱਛੇ ਬਚਾ ਕੇ ਰੱਖਿਆ ਕਿ ਬੜਾ ਥੋੜ੍ਹਾ ਸਟਲ ਲਤੀਫਾ ਹੈ। ਉਹ ਇਸ ਤਰ੍ਹਾਂ ਇੱਕ ਔਰਤ ਸੀਗੀ ਅਤੇ ਉਹ ਬਿਮਾਰ ਹੋ ਗਈ ਅਤੇ ਉਹਦੇ ਵਾਸਤੇ ਬਲੱਡ ਦੀ ਲੋੜ ਸੀ ਅਤੇ ਉਹ ਬਲੱਡ ਜਿਹੜਾ ਸੀ ਬੜਾ ਹੀ ਰੇਅਰ ਸੀਗਾ, ਮਿਲਦਾ ਹੀ ਨਹੀਂ ਸੀਗਾ। ਅਤੇ ਉਹ ਫਿਰ ਲੱਭ ਲੁੱਭ ਕੇ ਪਤਾ ਚੱਲਿਆ ਵੀ ਇੱਕ ਬੰਦੇ ਦੇ ਕੋਲ ਬਲੱਡ ਹੈਗਾ ਉਹਦੇ ਨਾਲ ਦਾ, ਉਹਨੂੰ ਅਪਰੋਚ ਕੀਤਾ ਅਤੇ ਉਸ ਨੂੰ ਕਿਹਾ ਗਰੁੱਪ ਦੇਣ ਵਾਸਤੇ ਬਲੱਡ, ਅਤੇ ਉਹਨੂੰ ਚੁੱਕੇ ਬੜਾ ਰੇਅਰ ਸੀ, ਉਹਨੂੰ ਵੀ ਪਤਾ ਸੀ ਬੜਾ ਰੇਅਰ ਹੈ, ਅਤੇ ਉਹਨੇ ਉਹਨਾਂ ਕੋਲੋਂ 50,000 ਚਾਰਜ ਕੀਤੇ ਕਿ ਵੀ ਮੈਂ ਤਾਂ 50,000 ਤੋਂ ਘੱਟ ਹੀ ਲੈਣੇ, ਔਰਤ ਦੀ ਜਾਨ ਤਾਂ ਬਚਦੀ ਸੀਗੀ। ਚਲੋ ਲੰਘਿਆ ਕੁਛ ਸਾਲ, ਲੰਘਿਆ ਕਿ ਡੇਢ, ਲੰਘਿਆ ਕਿ ਦੋ ਲੰਘੇ, ਉਹਨੂੰ ਫਿਰ ਉੱਦਾਂ ਦੀ ਬਿਮਾਰੀ ਪੈ ਗਈ ਅਤੇ ਫਿਰ ਉਹਨਾਂ ਕੋਲ ਪਹੁੰਚੇ ਵੀ ਕਿਸੇ ਨੂੰ ਬਲੱਡ ਚਾਹੀਦਾ, ਅਤੇ ਉਹਨੇ ਸਮਝਿਆ ਵੀ ਠੀਕ ਹੈ ਦੇ ਦੇਣਗੇ, ਉਹਨਾਂ ਨੂੰ ਪਤਾ ਹੀ ਹੈ ਮੈਂ ਅੱਗੇ ਕਿੰਨੇ ਲਏ ਆ ਪੈਸੇ, ਅਤੇ ਉਹਨੇ ਕੋਈ ਗੱਲ ਨਹੀਂ ਕੀਤੀ। ਅਤੇ ਪਰ ਚੁੱਕੇ ਉਹ ਬਲੱਡ ਸਕਾਟਿਸ਼ ਬਲੱਡ ਸੀਗਾ ਜਿਹੜੇ ਬੜੇ ਕੰਜੂਸ ਹੋਏ ਆ, ਅਤੇ ਉਹਦੇ ਅੰਦਰ ਵੜ ਚੁੱਕਾ ਸੀਗਾ ਉਸ ਔਰਤ ਦੇ, ਉਹਨੇ ਫਿਰ 25,000 ਦਿੱਤੇ ਕਿ ਮੈਂ 25,000 ਦਿੱਤੇ। ਉਹਨੇ ਕੁਛ ਨਹੀਂ, ਉਹਨੇ ਕਿਹਾ ਚਲੋ ਜਿੰਨੇ ਵੱਟੇ ਉਨੇ ਹੀ ਸਹੀ, ਅਤੇ ਚੰਗਾ। ਉਸ ਤੋਂ ਬਾਅਦ ਕਿਧਰੇ ਫਿਰ ਲੋੜ ਪੈ ਗਈ ਉਹਨੂੰ, ਅਤੇ ਜਿਸ ਲਈ ਤੀਸਰੀ ਵਾਰੀ ਗਏ ਅਤੇ ਉਹਨੂੰ ਪੁੱਛਿਆ ਵੀ ਨਹੀਂ ਕੋਈ ਨਹੀਂ ਕੁਛ ਕੀ ਦਿਓਗੇ? ਨਹੀਂ ਕੋਈ ਨਹੀਂ, ਦੇਖਦੇ ਹਾਂ ਕੀ ਦੇ ਸਕਦੇ ਹਾਂ। ਉਹਦੇ ਅੰਦਰ ਤਦ ਤੱਕ ਇੰਨਾ ਸਕਾਟਿਸ਼ ਬਲੱਡ ਵੜ ਗਿਆ ਸੀ, ਇੰਨੀ ਕੰਜੂਸੀ ਵੜ ਗਈ ਸੀ, ਉਹਨੇ ਪਤਾ ਕੀ ਦਿੱਤਾ ਉਹਨਾਂ ਨੂੰ? ਥੈਂਕ ਯੂ ਵੈਰੀ ਮੱਚ, ਐਂਡ ਥੈਂਕ ਯੂ ਵੈਰੀ ਮੱਚ ਫਾਰ ਲਿਸਨਿੰਗ ਟੂ ਦਿਸ।